ਵੀਰੋ ਅੱਜ ਗੱਲ ਕਰਾਂਗੇ ਕੁਦਰਤ ਤੇ ਵਾਤਾਵਰਣ 'ਚ। ਵਾਤਾਵਰਣ ਦਾ ਕੁਦਰਤ ਦੇ ਨਾਲ ਬਹੁਤ ਗਹਿਰਾ ਸੰਬੰਧ ਹੈ। ਜੇ ਅਸੀਂ ਕਿਧਰੇ ਨਾ ਕਿਧਰੇ ਆਕਸੀਜਨ ਦੀ ਗੱਲ ਕਰੀਏ ਜਾਂ ਆਪਣੇ ਵਾਤਾਵਰਣ ਨੂੰ ਸਾਫ਼ ਰੱਖਣ ਦੀ ਗੱਲ ਕਰੀਏ ਤਾਂ ਵਾਤਾਵਰਣ ਨੇ ਸਾਨੂੰ ਅੱਜ ਦੇ ਸਮੇਂ ਤੇ ਸ਼ੁੱਧ ਆਕਸੀਜਨ ਦਿੱਤੀ ਹੈ, ਉਹ ਵੀ ਬਿਲਕੁਲ ਫ੍ਰੀ, ਜਿਹੜੀ ਕਿ ਅਸੀਂ ਦਿਨ ਪਰ ਦਿਨ ਲੈਂਦੇ ਹਾਂ। ਪਰ ਜੇ ਆਹੀ ਚੀਜ਼ ਅਸੀਂ ਗੱਲ ਕਰੀਏ ਰੁੱਖਾਂ ਦੀ, ਰੁੱਖ ਲਗਾਉਣੇ ਇੱਕ ਤਰ੍ਹਾਂ ਦਾ ਸਾਡੇ ਵਾਤਾਵਰਣ ਨੂੰ ਸ਼ੁੱਧ ਕਰਨ ਦਾ ਉਹ ਜ਼ਰੀਆ ਹੈ ਜਿਸ ਨੂੰ ਅਸੀਂ ਘਰ ਬੈਠ ਕੇ ਜਾਂ ਆਪਣੇ ਘਰਾਂ ਦੇ ਆਲੇ ਦੁਆਲੇ ਨੂੰ ਸਾਫ਼ ਰੱਖ ਕੇ, ਰੁੱਖ ਲਗਾ ਕੇ, ਹੋਰ ਕਈ ਚੀਜ਼ਾਂ ਦੇ ਨਾਲ ਆਪਣੇ ਆਲੇ ਦੁਆਲੇ ਨੂੰ ਜਾਂ ਆਪਣੇ ਵਾਤਾਵਰਣ ਨੂੰ ਸਾਫ਼ ਕਰ ਸਕਦੇ ਹਾਂ। ਪਰ ਉੱਥੇ ਹੀ ਜੇ ਗੱਲ ਕਰੀਏ ਕਿ ਅੱਜ ਦੇ ਸਮੇਂ ਦੇ ਹਾਲਾਤਾਂ ਨੂੰ ਦੇਖਦੇ ਹੋਏ ਅਸੀਂ ਜੋ ਵੀ ਕੋਈ ਕੰਮ ਕਰਦੇ ਹਾਂ ਪਹਿਲਾਂ ਰੁੱਖਾਂ ਦੀ ਹੀ ਵਢਾਈ ਕਰਦੇ ਹਾਂ। ਰੁੱਖ ਕੱਟਣੇ ਜਿਹੜੇ ਸਾਡੀ ਜ਼ਿੰਦਗੀ ਨੂੰ ਕਿਤੇ ਨਾ ਕਿਤੇ ਮਾਰਦੇ ਪਏ ਨੇ। ਅੱਜ ਦੇ ਸਮੇਂ 'ਚ ਸਾਹ ਦੀਆਂ ਪ੍ਰੋਬਲਮਸ ਆਉਣੀਆਂ, ਕਈ ਹੋਰ ਤਰ੍ਹਾਂ ਦੀਆਂ ਸਕਿਨ ਪ੍ਰੋਬਲਮਸ ਆਉਣੀਆਂ, ਇਹ ਰੁੱਖ ਨਾ ਹੋਣ ਕਾਰਨ ਜਾਂ ਫਿਰ ਰੁੱਖਾਂ ਦੀ ਭਰਮਾਰ ਨੂੰ ਘੱਟ ਕਰਨ ਦਾ ਤਰੀਕਾ ਇੱਕ, ਉਸ ਕਾਰਨ ਸਾਡੀ ਚਮੜੀ ਦੇ ਰੋਗ, ਸਾਡੇ ਸਾਹ ਦੇ ਰੋਗ ਜ਼ਿਆਦਾ ਫੈਲਦੇ ਨੇ। ਸੋ ਇਹਨਾਂ ਚੀਜ਼ਾਂ ਨੂੰ ਸਾਨੂੰ ਇੱਕ ਜ਼ਰੀਆ ਬਣਾਉਣਾ ਪਏਗਾ ਕਿ ਸਾਨੂੰ ਅੱਗੇ ਚੱਲ ਕੇ ਆਕਸੀਜਨ ਦੀ ਜ਼ਿਆਦਾ ਜ਼ਰੂਰਤ ਹੈ। ਜਿੱਦਾਂ ਜਿੱਦਾਂ ਆਬਾਦੀ ਵੱਧ ਰਹੀ ਹੈ, ਜਨਸੰਖਿਆ ਵੱਧ ਰਹੀ ਹੈ ਜਾਂ ਪਾਪੂਲੇਸ਼ਨ ਕਹਿ ਦਈਏ, ਪਾਪੂਲੇਸ਼ਨ ਵੱਧ ਰਹੀ ਹੈ। ਪਾਪੂਲੇਸ਼ਨ ਵਧਣ ਦੇ ਨਾਲ ਨਾਲ ਸਾਡੇ ਜਿਹੜੇ ਰੁੱਖ ਘਟਦੇ ਜਾ ਰਹੇ ਨੇ, ਅਸੀਂ ਰੁੱਖਾਂ ਨੂੰ ਕੱਟਦੇ ਜਾ ਰਹੇ ਹਾਂ। ਉੱਥੇ ਹੀ ਰੁੱਖਾਂ ਦੀ ਜੇ ਅੱਜ ਗੱਲ ਕਰੀਏ, ਜਿਵੇਂ ਆ ਰੁੱਖ ਦੇ ਥੱਲੇ ਖੜੇ ਹੋਏ ਆ, ਇੱਕ ਰੁੱਖ 100 ਸੁੱਖ ਕਹਿੰਦੇ ਨੇ, ਪਰ ਜੇ ਉੱਥੇ ਹੀ ਗੱਲ ਕਰੀਏ 100 ਸੁੱਖ ਤੇ ਤਾਂ ਹੀ ਮਿਲੇਗਾ ਜੇ ਰੁੱਖ ਹੋਏਗਾ। ਸੋ ਇਹਨਾਂ ਚੀਜ਼ਾਂ ਨੂੰ ਦੇਖਣ ਦੀ ਲੋੜ ਹੈ। ਸੋ ਇਹ ਚੀਜ਼ਾਂ ਦੇਖ ਕੇ, ਕੁਛ ਨਾ ਕੁਛ ਦੇਖ ਕੇ ਸਾਨੂੰ ਇਹ ਚੀਜ਼ਾਂ ਦੇਖਣੀਆਂ ਪੈਣਗੀਆਂ ਪਹਿਲਾਂ ਕਿ ਜ਼ਿੰਦਗੀ ਬਚਾਉਣੀ ਹੈ ਜਾਂ ਜ਼ਿੰਦਗੀ ਨੂੰ ਖਰਾਬ ਕਰਨਾ ਹੈ। ਜ਼ਿੰਦਗੀ ਨੂੰ ਖਰਾਬ ਕਰਨਾ ਬਹੁਤ ਆਸਾਨ ਹੈ, ਪਰ ਜਿਹੜਾ ਜ਼ਿੰਦਗੀ ਨੂੰ ਬਚਾਉਣਾ, ਇੱਕ ਰੁੱਖ ਲਗਾਓਗੇ ਤੇ ਘਰ ਦੇ ਘੱਟੋ ਘੱਟ ਛਾਂ ਹੋਏਗੀ, ਛਾਵੇਂ ਬੈਠ ਸਕਦੇ ਹੋ, ਉੱਥੋਂ ਅਸੀਂ ਆਕਸੀਜਨ ਲੈ ਸਕਦੇ ਹਾਂ, ਉੱਥੋਂ ਅਸੀਂ ਕਈ ਕੁਝ ਹੋਰ ਕਰ ਸਕਦੇ ਹਾਂ। ਪਰ ਜੇ ਉੱਥੇ ਹੀ ਰੁੱਖ ਘੱਟ ਹੋਣਗੇ, ਸਾਨੂੰ ਏਸੀ ਲਾਉਣੇ ਪੈਣਗੇ, ਵਾਤਾਵਰਨ ਹੋਰ ਗਰਮ ਹੋਏਗਾ। ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸਾਨੂੰ ਇਹ ਚੀਜ਼ਾਂ ਦੀ ਲੋੜ ਹੈ। ਵਾਤਾਵਰਨ ਨੂੰ ਸਾਫ਼ ਕਰਨਾ, ਆਪਣੇ ਆਕਸੀਜਨ ਨੂੰ ਵਧਾਉਣਾ, ਆਕਸੀਜਨ ਦੀ ਵੱਧ ਭਰਮਾਰ ਕਰਨ ਦੇ ਲਈ ਸਾਨੂੰ ਰੁੱਖਾਂ ਦੀ ਬਹੁਤ ਲੋੜ ਹੈ। ਸੋ ਰੁੱਖ ਲਗਾਓ, ਰੁੱਖਾਂ ਦੇ ਨਾਲ ਸਾਡੀ ਜ਼ਿੰਦਗੀ ਬਚੇਗੀ, ਵਾਤਾਵਰਨ ਸਾਫ਼ ਹੋਏਗਾ, ਆਲਾ ਦੁਆਲਾ ਸ਼ੁੱਧ ਹੋਏਗਾ। ਉਹਦੇ ਨਾਲ ਸਾਡੀ ਜ਼ਿੰਦਗੀ ਦਾ ਬਹੁਤ ਵੱਡਾ ਇੱਕ ਜ਼ਰੀਆ ਜੁੜਿਆ ਹੋਇਆ ਹੈ, ਜੋ ਸਾਡੀਆਂ ਜ਼ਿੰਦਗੀਆਂ ਸਾਰਿਆਂ ਦੀਆਂ ਜੁੜੀਆਂ ਹੋਈਆਂ ਨੇ। ਉਹਨਾਂ ਨੂੰ ਬਚਾਉਣ ਦਾ ਇੱਕੋ ਹੀ ਜ਼ਰੀਆ ਹੈ, ਰੁੱਖ ਲਗਾਓ। ਸੋ ਮੈਂ ਇੰਨੀ ਗੱਲ ਕਹਿੰਦਾ ਹੋਇਆ ਤੁਹਾਡੇ ਤੋਂ ਖਿਮਾ ਦਾ ਜਾਚਕ ਹਾਂ। ਧੰਨਵਾਦ ਜੀ।